रहेगा लबार्टरी ने बंद हो जाए ऐसे वजह तो मैं रिस्क नहीं लिया। मैं कहा फिर 6,000 रुपया भी बेकार जाएगा। बाकी जी इंशाल्लाह ताला ना सोमवार को जावांगे तो अम्मी जान दे टेस्ट करा लेवांगे। तो इन्होंने जवाब कुछ देता या इन्होंने दवाई देती है तो फैसलाबाद, तो फैसलाबाद ले लवेंगे, नहीं तो फिर साडा लाहौर चक्कर लगना हैगा तो जेब रुपया ही नहीं हैगा। और बाकी किधरों किधरों इंतजाम कर लवेंगे। तो इस बार एक नेटो जड़िया ने ना पहले वाले नो अच्छी आई ने। अस्सलामु अलैकुम, की हाल चाल ने मेरे तमाम भैन भाइयों के। बाकी साढ़े हाल तो तुम्हें पता नहीं गे, कल आधा सुता ही नहीं है, कल आज बहुत ज़्यादा थकावट है, रात भी सारा रात नहीं सुता है, आँख ही नहीं लगे। फिर जा रहे हैं घर वापस, तो सुबह जाकर रिपोर्टा करावे फैसलाबाद, क्योंकि हूँ इस तू फैसलाबाद जाइए तो जितना लाहौर आवं तो खर्चा होया, इतना खर्चा हो जाए ना, लेकिन इतना खर्चा कितों पैसे ले आइए। इन्होंने पहले सारे जितने पैसे लाए थे ना उन्हें तकरीबन 3-4 हज़ार रुपया बचा है, तो की पता अम्मी ने एक दो बार इतने लाहौर और लेना पवे, मैं क्यों लेना। बाकी अबू जान जड़े ने उन्होंने काम ही डाउन है। बाकी उन्होंने अज मैं कहा कि जरूरत पवे ना पैसे, मैं दसी मैं जो मेरे को अरेंज मैं करना पैना, मैं तेरे पिछे लैके भेज देवगा। तो बड़े मेरे भैन भाइय ने कमेंट करने तेरे अबू जान को नाल जाना चाहिए सी, तो मेरे अबू जान जड़े ने काम में मसरूफ रहते हैं, उन्होंने बोलना नहीं आया गया। मैं चलो मैं ही अम्मी फिर ना तबीयत जी चेक कराया ना गया, तो खाला ने मैं नाल लाया सी, अलग से वेख्या होना चेकअप करावन गया गया तो खाला नाल नहीं गई। मैं इस वजह से लाया से मैं दाखिल भी कर लेंगे, क्योंकि अम्मी की कल तबीयत बहुत ही ज़्यादा खराब सी, मैं दाखिल भी कर लेंगे तो खाला जी उत्थे को उम्मीद रहेगी, तो मैं मैं दवाइया वगैरह लवन भेज दें, तो फिर मैं दवाइया वगैरह जाकर लिया रहा। बाकी अल्लाह खैर की अम्मी तबीयत हूँ ठीक हैगी, पहले ना तो ठीक हैगी ना, हूँ तो गल ठीक तरह कर लें, रात अम्मी को गल ही नहीं आती सी जो रात मैं वीडियो बनाई सी। तो हूँ जी फिर कार चलने तुम रस्ते से व्यू भी खाने मोटरवे के। घर वापस जो असं पहुंचे खोते हैं तो अज जो मोबाइल है इन्हें साथ नहीं दिता है, रस्ते ना बंद हो गया सी, बंद इस वजह तो हो गया कि पावर बैंक जोड़ा है ये भी खत्म हो वेख सकते हो, तो जी इन चार्जिंग केबल हैगी बस मैं लगता है बस गाने वगैरह वास्ते नहीं, तो ब्लूटूथ जहाँ अटैच करने वास्ते हैगी, चार्जिंग नहीं करनी ठीक तरह। घंटे बाद किधरे हो एक फीसद हो गई है कि तो उन्हें मैं वीडियो बना रहा किसी टाइम बंद हो सकता। हूँ जी फिर घर जाकर मुलाकात होगी, तो घर इटा वाले भी आ गए ने, इटा भी लाते मैंने कह उन्होंने मेरे लिए फोन किया कि असं लंबायर इटा ला रहे हैं, 5,000 पूरी इट उन लैके आया अज ही आ गए। तो टाइम होया हूँ 11:14, मैं कहना 11:30 बजे घर, तकरीबन इस तू अगे सफ़र हैगा 10-12 किलोमीटर, थोड़ा जहा सफ़र रह गया। घर वापस जो असं आ गए हैं तो इटा जड़िया ने वो भी असं वेख सकते हो, 5,000 इट पूरी ली चुकी है मेरे आवन तो पहले पहले उन्होंने ला दी ना हूँ ही। तो इस बार एक नेटो जड़िया ने ना पहले वाले नो अच्छी आई ने, देखो असी बड़ी पक्की इट है जितों कही उतों ही उन्होंने भिजवाइया ने।
ਤੇ ਮੈਨੂੰ ਤਾਂ ਲੱਗ ਰਿਹਾ 5000 ਇੱਟ ਪੂਰੀ ਹੈਗੀ। ਹਾਂ ਅੱਗੇ ਇੱਧਰ ਥੱਲੇ ਕਰਕੇ ਹੈਗੀਆਂ ਨੇ 5000 ਪੂਰੀ ਹੈਗੀ। ਪਰਚੀ ਵੀ ਆ ਮੈਨੂੰ ਉਹਨਾਂ ਨੇ ਫੜਾ ਦਿੱਤੀ ਹੈ। ਆਹ ਦੇਖੋ 5000 ਇੱਟ ਪੂਰੀ। ਅਹਿਮਦ ਅਲੀ ਵਲਦਾ ਮੁਹੰਮਦ ਅਲੀ ਮਾਛੀ। ਮੈਨੂੰ ਲੱਗ ਰਿਹਾ ਸੀ ਦੂਰੋਂ ਜਿਵੇਂ ਥੋੜ੍ਹੀਆਂ। ਅਤੇ ਹੁਣ ਜੀ ਫਿਰ ਰਾਤ ਵਾਲੀ ਨੀਂਦਰ ਕੱਢ ਲੈਂਦਾ ਆ ਗਿਆ। ਹੁਣ ਤਾਂ ਮੇਰੀ ਅੱਖੀ ਆਪਣੇ ਆਪ ਨਾਲ ਜਮਕਦੀਆਂ ਪਈਆਂ ਨੇ ਹੈ, ਬਹੁਤ ਜ਼ਿਆਦਾ ਨੀਂਦਰ ਆਈ ਖੋਤੀ ਹੈਗੀ। ਅਤੇ ਹੁਣ ਜੀ ਫਿਰ ਹੁੰਦੀ ਆ ਮੁਲਾਕਾਤ 4-5 ਘੰਟਿਆਂ ਬਾਅਦ। ਕੀ ਪਤਾ ਮੈਂ ਉੱਠੀ ਵਾਂ ਨਾ, ਕਿਉਂਕਿ ਨੀਂਦਰ ਬਹੁਤ ਜ਼ਿਆਦਾ ਆਈ। ਉੱਥੇ ਬਹੁਤ ਔਖਾ ਕੰਟਰੋਲ ਕੀਤੀ ਫਿਰਦਾ। ਫਿਰ ਮੈਂ ਕਿਹਾ ਗੱਡੀ ਵਾਲਾ ਬਾਈ ਹੈਗਾ, ਉਹਨੂੰ ਨੀਂਦਰ ਆਉਣ ਲੱਗਦੀ, ਉਹਨੂੰ ਜਗਾਉਣਾ ਪੈਂਦਾ ਸੀਗਾ, ਮੈਂ ਸੁੱਤਾ ਹੀ ਨਹੀਂ। ਲੇਕਿਨ ਜਦੋਂ ਮੈਨੂੰ ਥੋੜ੍ਹੀ ਜਿਹੀ ਪਰੇਸ਼ਾਨੀ ਹੋਵੇ ਤਾਂ ਮੈਨੂੰ ਨੀਂਦਰ ਆਉਂਦੀ ਵੀ ਨਹੀਂ ਹੈਗੀ। ਅਤੇ ਉਂਝ ਫਿਰ 2-3 ਘੰਟਿਆਂ ਜਾਂ 5 ਘੰਟਿਆਂ ਬਾਅਦ ਮੁਲਾਕਾਤ ਹੁੰਦੀ ਹੈ। ਤਕਰੀਬਨ ਜੀ 4-5 ਘੰਟੇ ਸੋ ਲਿਆ, ਲੇਕਿਨ ਨੀਂਦਰ ਰਾਤ ਵਾਲੀ ਹਾਲੇ ਤੱਕ ਨਹੀਂ ਗਈ ਹੈਗੀ। ਬਸ ਮੈਨੂੰ ਪ੍ਰੀਸ਼ਾ ਜਾ ਕੇ ਉਠਾਇਆ ਹੈਗਾ ਕਿ ਖਾਲਾ ਨੇ ਨਾ ਰੋਟੀ ਪਕਾ ਲਈ ਹੈਗੀ, ਤੂੰ ਨਾ ਰੋਟੀ ਖਾ ਲੈ। ਅਤੇ ਉਂਝ ਜੀ ਰੋਟੀ ਖਾਣ ਲੱਗਿਆ ਹੈਗਾ। ਬਾਕੀ ਜੀ ਰੋਟੀ ਖਾਣ ਤੋਂ ਬਾਅਦ ਮੁਲਾਕਾਤ ਹੁੰਦੀ ਆ। ਅਤੇ ਅੰਮੀ ਜਿਹੜੀਆਂ ਰਿਪੋਰਟਾਂ ਵਗੈਰਾ ਕਰਾਵਣ ਜਾਣਾ ਹੈਗਾ, ਉਹਨਾਂ ਦਾ ਵੀ ਥੋੜ੍ਹਾ ਟਾਈਮ ਜਿਹੜਾ ਦਿਨ ਮੈਂ ਟਾਈਮ ਕਹਿ ਰਿਹਾ, ਦਿਨ ਜਿਹੜੇ ਨੇ ਉਹ ਚੇਂਜ ਕੀਤੇ ਨੇ, ਉਹ ਵੀ ਤੁਹਾਨੂੰ ਦੱਸਣਾਗੇ। ਰੋਟੀ ਜੀ ਮੈਂ ਖਾ ਲਈ ਹੈਗੀ, ਤੋਂ ਫਿਰ ਨਾ ਮੈਂ ਨੀਂਦਰ ਆ ਰਹੀ, ਲੇਕਿਨ ਮੈਂ ਹਾਲੇ ਤੱਕ ਸੌਣਾ ਨਹੀਂ ਹੈਗਾ ਕਿਉਂਕਿ ਖਾਲਾ ਜਾਣ ਨੂੰ ਜਾ ਕੇ ਉਹਨਾਂ ਨੇ ਘਰ ਛੱਡ ਜਾਣਾ ਹੈਗਾ। ਅਤੇ ਮੈਂ ਆਪਣੇ ਭੈਣਾਂ ਭਾਈਆਂ ਨਾਲ ਵੀ 2-3 ਗੱਲਾਂ ਨਾਲ ਸ਼ੇਅਰ ਕਰਨੀ। ਸਭ ਤੋਂ ਪਹਿਲੀ ਗੱਲ ਤੁਹਾਡੇ ਸ਼ੇਅਰ ਕਰਨੀ ਸੀਗੀ ਕਿ ਕੱਲ੍ਹ ਅੰਮੀ ਜਾਣ ਦੀ ਹੈ ਨਾ, ਉਹ ਜੇ ਟੈਸਟ ਵਗੈਰਾ ਕਰਾਉਣੇ ਸੀ ਕਰਾਵਾਂ, ਨਹੀਂ ਫੈਸਲਾਬਾਦ ਜਾ ਰਹੇ ਕਿਉਂਕਿ ਕੱਲ੍ਹ ਇਤਵਾਰ ਦਾ ਦਿਨ ਹੈਗਾ। ਅਤੇ ਸੋਮਵਾਰ ਦੇ ਦਿਨ ਜਾਵਾਂਗੇ, ਸੋਮਵਾਰ ਦੇ ਦਿਨ ਵੀ ਕੀ ਪਤਾ ਨਾ ਸਾਡੇ ਆਉਣੇ ਨੇ ਦੂਸਰੇ, ਉਹਨਾਂ ਨੇ ਕੀ ਕਹਿੰਦੇ ਨੇ ਕਿਤਾਬਾਂ ਵਗੈਰਾ ਉਹਨਾਂ ਨੇ ਦੇਣੀਆਂ ਨੇ ਸਕੂਲੇ। ਅਤੇ ਬਾਕੀ ਉਹ ਕਹਿੰਦੇ ਸੀਗੇ ਕਿ ਕੋਈ ਨਾ ਰਿਵਾਰਡ ਵਗੈਰਾ ਨਹੀਂ ਦੇਣੇ, ਫਸਟ ਸੈਕਿੰਡ ਪੋਜੀਸ਼ਨ ਕਿਸੇ ਦੀ ਨਹੀਂ ਆਉਣੀ, ਬਸ ਪਾਸ ਹੀ ਕੀਤਾ ਜਾ ਸਾਰਿਆਂ ਨੂੰ। ਮੈਂ ਕਿਹਾ ਇਹ ਵੀ ਬੜੀ ਗੱਲ ਹੈਗੀ, ਸਾਰਿਆਂ ਨੂੰ ਪਾਸ ਕਰਤਾ ਹੈਗਾ। ਅਤੇ ਬਾਕੀ ਕਿਤਾਬਾਂ ਜਾ ਕੇ ਲੈ ਆਉਣੀਆਂ ਨੇਗੀਆਂ। ਹੁਣ ਸੋਮਵਾਰ ਨੂੰ ਕੀ ਪਤਾ ਉਹ ਦੇਵਣ ਜਾਂ ਮੰਗਲ ਨੂੰ, ਜੇ ਸੋਮਵਾਰ ਨੂੰ ਦਿੱਤੀਆਂ ਉਹਨਾਂ ਕਿਤਾਬਾਂ ਤਾਂ ਫਿਰ ਸੋਮਵਾਰ ਨੂੰ ਨਹੀਂ ਜਾਇਆ ਜਾਣਾ, ਜੇ ਸੋਮਵਾਰ ਨੂੰ ਨਾ ਉਹਨਾਂ ਨੂੰ ਦਿੱਤੀਆਂ ਤਾਂ ਫਿਰ ਸੋਮਵਾਰ ਨੂੰ ਨਾ ਸੁਬਾਹ ਲਾਏ, ਇੱਥੋਂ ਮੈਂ ਨਿਕਲ ਜਾਵਾਂਗਾ ਤਾਂ ਅੰਮੀ ਜਾਣ ਦੀ ਜਾ ਕੇ ਨਾ ਪਹਿਲੇ ਟੈਸਟ ਕਰਾ ਲਵਾਂ। ਅਤੇ ਮੈਂ ਤਾਂ ਸੋਚ ਰਿਹਾ ਕਿ ਸੋਮਵਾਰ ਨੂੰ ਪੱਕੀ ਕਰ ਲਈਏ, ਚਲੋ ਸੋਮਵਾਰ ਨੂੰ ਪੱਕੀ ਗੱਲ ਲੈ ਜਾਵਾਂਗਾ, ਜਿਹੜਾ ਕੋਈ ਮਰਜ਼ੀ ਹੋ ਗਿਆ ਨਾ ਸਕੂਲੋਂ ਇੱਕ ਦਿਨ ਬਾਅਦ ਜਾ ਕਿਤਾਬਾਂ ਲੈ ਲਵਾਂਗਾ। ਅਤੇ ਬਾਕੀ ਜੀ ਅੱਜ ਮੈਂ ਇੱਕ ਹੋਰ ਸੋਚਿਆ ਸੀਗਾ, ਹੁਣ ਪਛਤਾ ਰਿਹਾ ਆ ਗਿਆ ਕਿ ਇੱਕ ਦਿਨ ਵਿੱਚ ਲੇਟ ਵੀ ਹੋ ਗਿਆ ਹੈਗਾ। ਜੇ ਅੱਜ ਮੈਂ ਚਾਚੂ ਕਾਰ ਵਾਲੇ ਨੂੰ ਦੇ ਦਿੰਦੇ ਸੀ 3000 ਰੁਪਇਆ ਹੋਰ, ਅਤੇ ਉਹਨਾਂ ਨੇ ਉੱਥੋਂ ਫਿਰ ਆ ਜਾਣਾ ਸੀ ਇੱਥੇ ਫੈਸਲਾਬਾਦ 3000 ਰੁਪਏ, ਇੱਥੋਂ ਵਾਪਸ ਹੀ ਉਹਨੇ 3000 ਜਾਣਾ ਸੀਗਾ। ਅਤੇ ਤਕਰੀਬਨ ਉਹਦਾ ਉਹਨਾਂ ਨੇ 6000 ਰੁਪਇਆ ਲੈ ਲੈਣਾ ਸੀਗਾ। ਅਤੇ 6000 ਰੁਪਏ 'ਚ ਕੀ ਪਤਾ ਅੱਜ ਦੇ ਵਿੱਚ ਨਾ ਅੰਮੀ ਨੂੰ ਦਵਾਈ ਵੀ ਉਹ ਦੇ ਦਿੰਦੇ, ਟੈਸਟ ਵੀ ਹੋ ਜਾਂਦੇ, ਸਾਰਾ ਕੁਛ ਹੋ ਜਾਂਦਾ। ਲੇਕਿਨ ਮੈਨੂੰ ਲੱਗਾ ਕਿ ਉਹ ਨਾ ਹੋਵੇ ਇੱਧਰਲਾ ਸ਼ੌਕਤ ਖਾਨਮ ਜਾਂ ਇੱਧਰ ਜਿਹੜਾ ਹੈਗਾ ਲੈਬਾਰਟਰੀ ਨਾ ਬੰਦ ਹੋ ਜਾਵੇ, ਐਸੇ ਵਜ੍ਹਾ ਤੋਂ ਮੈਂ ਰਿਸਕ ਨਹੀਂ ਲਿਆ। ਮੈਂ ਕਿਹਾ ਫਿਰ 6000 ਰੁਪਇਆ ਵੀ ਬੇਕਾਰ ਜਾਵੇਗਾ। ਬਾਕੀ ਜੀ ਇਨਸ਼ਾ ਅੱਲਾਹ ਤਾਲਾ ਨਾ ਸੋਮਵਾਰ ਨੂੰ ਜਾਵਾਂਗੇ ਅਤੇ ਅੰਮੀ ਜਾਣ ਦੇ ਟੈਸਟ ਕਰਾ ਲਿਆਵਾਂਗੇ। ਅਤੇ ਇਹਨਾਂ ਨੇ ਜਵਾਬ ਕੁਝ ਦੇ ਦਿੱਤਾ ਜਾਂ ਇਹਨਾਂ ਨੇ ਦਵਾਈ ਦੇ ਦਿੱਤੀ ਹੈ ਅਤੇ ਫੈਸਲਾਬਾਦ, ਅਤੇ ਫੈਸਲਾਬਾਦ ਲੈ ਲਵਾਂਗੇ, ਨਹੀਂ ਤਾਂ ਫਿਰ ਸਾਡਾ ਲਾਹੌਰ ਚੱਕਰ ਲੱਗਣਾ ਹੈਗਾ ਅਤੇ ਜੇਬੇ ਰੁਪਇਆ ਹੀ ਨਹੀਂ ਹੈਗਾ। ਉਹ ਵੀ ਬਾਕੀ ਕਿਧਰੋਂ ਕਿਧਰੋਂ ਇੰਤਜ਼ਾਮ ਕਰ ਲਵਾਂਗੇ। ਖਾਲਾ ਕਹਿ ਰਹੀ ਸੀਗੀ ਤੂੰ ਹੁਣ ਪੈਸੇ ਲੈਣ ਦੇਣੇ ਵੀ ਨੇਗੇ, ਮੈਂ ਕਿਹਾ ਖਾਲਾ ਪੇਮੈਂਟ ਆ ਜਾਂਦੀ ਤਾਂ ਉਹਦੀ ਤੈਨੂੰ ਦੇ ਦੇਵਾਂਗੇ। ਬਾਕੀ ਕੋਈ ਨਹੀਂ, ਅੰਮੀ ਜਾਨ ਦਾ ਇਲਾਜ ਕਰਨਾ ਤਾਂ ਹੈਗਾ ਹੀ, ਅਤੇ ਕਰਨੇ ਇਲਾਜ ਫਿਰ ਰੁਕਣਾ ਤਾਂ ਨਹੀਂ ਹੈਗਾ। ਅਤੇ ਬਾਕੀ ਜੀ ਇੱਕ ਹੋਰ ਗੱਲ ਹੈਗੀ ਕਿ ਤੁਸੀਂ ਨਾ ਮੈਂ ਅਗਲੇ ਦਿਨ ਉੱਥੇ ਰਸਤੇ ਜੀ ਵਿੱਚ ਕਹਿ ਰਿਹਾ ਸੀਗਾ ਕਿ ਅੱਬੂ ਜਾਨ 'ਤੇ ਕਮੈਂਟ ਕਿਸੇ ਵੀ ਨਹੀਂ ਕਰਨਾ ਹੈਗਾ, ਵਿੱਚ 1-2 ਕਮੈਂਟ ਆਏ ਹੋਣੇ ਆਪਕੇ ਅੱਬੂ ਜਾਨ ਆਪਕੇ ਸਾਥ ਕਿਉਂ ਨਹੀਂ ਗਏ, ਆਪਕੀ ਅੰਮੀ ਕੀ ਦਵਾਈ ਲੈਣੇ। ਮੈਂ ਇਹੀ ਕਹਿੰਦਾ ਤੁਹਾਨੂੰ ਕਿ ਅੱਬੂ ਜਾਨ ਕੀ ਕਰਨ, ਉਹ ਆਪ ਬਹੁਤ ਮਸਰੂਫ ਨੇਗੇ। ਅਗਰ ਉਹ ਇੱਧਰ ਦੁਕਾਨ ਬੰਦ ਕਰਨ ਜਾਂ ਇੱਥੇ ਵਾਪਸ ਮੇਰੇ ਇੱਥੇ ਘਰ ਛੱਡ ਕੇ ਚਲੇ ਜਾਂਦੇ ਰਾਤ ਵਾਸਤੇ, ਅਤੇ ਕੋਈ ਚੋਰ ਡਾਕੂ ਆ ਜਾਂਦਾ, ਮੈਂ ਛੋਟਾ ਜਿਹਾ ਸੀਗਾ, ਮੈਨੂੰ 2 ਥੱਪੜ ਮਾਰ ਕੇ ਲੈ ਜਾਂਦਾ ਸੀ ਸਮਾਨ ਚੱਕ ਕੇ। ਉਹ ਘਰ ਵੀ ਇੱਥੇ ਸੀਗੇ ਅਤੇ ਦੁਕਾਨ ਵੀ ਇੱਕ ਦਿਨ ਉਹਨਾਂ ਨੇ ਖੋਲ੍ਹੀ ਹੈਗੀ, ਉਹਨਾਂ ਨੂੰ ਕੋਈ ਮਸਲਾ ਨਹੀਂ। ਫਿਰ ਜੇ ਮੈਂ ਇੱਥੇ ਰਹਿ ਜਾਂਦਾ ਨਾ ਘਰ, ਅਤੇ ਅੱਬੂ ਜਾਨ ਨਾਲ ਚਲੇ ਜਾਂਦੇ, ਅਤੇ ਫਿਰ ਮੈਨੂੰ ਦੁਕਾਨ ਹੀ ਸੰਭਾਲਣੀ ਪੈਣੀ ਸੀ ਅਤੇ ਘਰ ਵੀ ਸੰਭਾਲਣਾ ਪੈਣਾ ਸੀਗਾ ਅਤੇ ਬੱਚਿਆਂ ਨੂੰ ਸੰਭਾਲਣਾ ਪੈਣਾ ਸੀ, ਮੈਂ ਕਿਵੇਂ ਸੰਭਾਲੂ ਸੀ।
ਉਹਨਾਂ ਨੇ ਵੇਖ ਲਓ ਸਾਰਾ ਕੁਝ ਸੰਭਾਲ ਹੀ ਰੱਖਿਆ ਹੈਗਾ। ਤੇ ਬਾਕੀ ਜੀ ਕੋਈ ਬਾਤ ਨਹੀਂ, ਇਹੋ ਜਿਹੇ ਕਮੈਂਟ ਤੁਸੀਂ ਨਹੀਂ ਕਰਨੇ, ਮੈਂ ਪਹਿਲੇ ਤੁਹਾਨੂੰ ਕਹਿਤਾ ਹੈਗਾ। ਤੇ ਕੋਈ ਬਾਤ ਨਹੀਂ, ਬਾਕੀ ਇੱਕ ਹੋਰ ਗੱਲ ਕਿ ਜਿਹੜੇ ਮੇਰੇ ਭੈਣਾਂ ਭਰਾ ਮੈਨੂੰ ਕਮੈਂਟ ਥੱਲੇ ਕਰਦੇ ਨੇਗੇ, ਤੁਸੀਂ ਨਾ ਆਪਣਾ ਰਾਬਤਾ ਨੰਬਰ ਦਿਓ, ਰਾਬਤਾ ਨੰਬਰ ਮੈਂ ਇੰਸਟਾਗ੍ਰਾਮ 'ਤੇ ਦੇਵਾਂਗਾ। ਇੰਸਟਾਗ੍ਰਾਮ ਹੈ ਹਸਨ ਫੈਮਿਲੀ ਵਲੋਗ, ਉੱਥੇ ਜਾ ਕੇ ਤੁਸੀਂ ਮੇਰੇ ਨਾਲ ਰਾਬਤਾ ਕਰੋ, ਉੱਥੇ ਵੀ ਰਾਬਤਾ ਹੋ ਜਾਂਦਾ ਹੈ, ਲੇਕਿਨ ਰਾਬਤਾ ਨੰਬਰ ਲੈਣਾ ਹੈਗਾ ਤਾਂ ਉਹ ਵੀ ਉੱਥੇ ਜਾ ਕੇ ਮਿਲੇਗਾ। ਅਤੇ ਤੁਸੀਂ ਜਾ ਕੇ ਨਾ ਜ਼ਰੂਰ ਵਿਜ਼ਿਟ ਕਰਨਾ ਹੈਗਾ, ਇੰਸਟਾਗ੍ਰਾਮ 'ਤੇ ਜਾ ਕੇ ਸਰਚ ਮਾਰੋ ਹਸਨ ਫੈਮਿਲੀ ਵਲੋਗ, ਮੇਰੇ ਚੈਨਲ ਵਾਲਾ ਨਾਂ ਉਹਦੇ ਸੇਮ ਹੈਗਾ। ਅਤੇ ਇਨਸ਼ਾਅੱਲਾ ਤਾਲਾ ਅਣ ਕਰੀਬ ਹਸਨੈਣ ਵਾਲੇ ਚੈਨਲ 'ਤੇ ਵੀ ਵੀਡੀਓ ਅਪਲੋਡ ਹੋਣੀਆਂ ਸ਼ੁਰੂ ਹੋ ਜਾਣੀਆਂ, ਅਤੇ ਬੜੇ ਜ਼ਬਰਦਸਤ ਵਲੋਗ ਆਉਣੇ ਨੇ। ਬਸ ਅੰਮੀ ਜਾਨ ਦਾ ਜਿਹੜਾ ਨਾ ਇਲਾਜ ਹੋਣ ਦੀ ਹੈਗੀ ਦੇਰ, ਉਸ ਤੋਂ ਬਾਅਦ ਫਿਰ ਵਲੋਗ ਹੀ ਵਲੋਗ ਹੋਣੇ ਨੇ, ਫਿਰ ਮੈਨੂੰ ਹੋਰ ਕੋਈ ਪਰੇਸ਼ਾਨੀ ਨਹੀਂ ਹੋਣੀ। ਬਸ ਇਹ ਅੰਮੀ ਦੇ ਨਾ ਜਿਹੜਾ ਹੈਗਾ ਮਸਲਾ ਬਣ ਗਿਆ ਗਲੇ ਵਾਲਾ, ਅਤੇ ਆਹ ਸਾਰਾ ਇਹਨਾਂ ਦੀ ਮੈਨੂੰ ਬਹੁਤ ਹੀ ਜ਼ਿਆਦਾ ਪਰੇਸ਼ਾਨੀ ਹੈਗੀ, ਕਿਉਂਕਿ ਆਹਿਸਤਾ ਆਹਿਸਤਾ ਵੱਧਦਾ ਰਹਿੰਦਾ। ਅਤੇ ਬਾਕੀ ਯਰਕਾਨ ਹੈਗਾ, ਯਰਕਾਨ ਦਾ ਕੋਰਸ ਵੀ ਬੜਾ ਮਹਿੰਗਾ ਹੋਣਾ ਹੈਗਾ, ਲੇਕਿਨ ਉਹ ਵੀ ਆਹਿਸਤਾ ਆਹਿਸਤਾ ਕਰਦੇ ਰਹਾਂਗੇ। ਬਾਕੀ ਹੁਣ ਫਿਰ ਸਾਡਾ ਇਹ ਵਲੋਗ ਹੁੰਦਾ ਅਤੇ ਖਤਮ। ਤੁਹਾਨੂੰ ਅੱਛਾ ਲੱਗਾ ਹੋਵੇ ਚੈਨਲ ਸਬਸਕ੍ਰਾਈਬ ਵੀ ਕਰਨਾ, ਤੁਸੀਂ ਵੀਡੀਓ ਨੂੰ ਲਾਈਕ ਕਰਨਾ ਹੈ। ਅਤੇ ਇੱਕ ਹੋਰ ਤੁਹਾਨੂੰ ਦੱਸ ਦੇਵਾਂ, ਵੀਡੀਓ ਜਿਹੜਾ ਵਕਬਾ ਚੱਲਦਾ ਹੈ ਨਾ, ਵਕਬੇ ਨੂੰ